हुण गुरद्वारे च सत्कार नहीं मिलेगा, सन्मान नहीं मिलेगा, मंदिरां च सत्कार नहीं मिलेगा, फिर दलत तो किसे पासे जाएगी? जे उन्हां नूं सरसे वाले दे डेरे च सत्कार मिलिया वह सरसे वाले कि नहीं चले गए, जे उन्हां नूं ईसाई धर्म दे विच मल के सत्कार मिल रहा वह उधर जा रहे ने। पर डांग नाल कोई कहूगा भी नहीं तू सिख धर्म नूं कबूल करना, तू हिंदू धर्म नूं कबूल करना, तू ईसाई धर्म नूं कबूल करना, डांग नाल कोई नहीं करवा सकता। जिथे सत्कार मिलेगा बंदा उत्थे जा रहा। मतलब वह मसंद वह धनाड़ जिन्हां नूं गुरु गोबिंद सिंह ने मतलब के बाहर धक्या सीगा, अज उन्हां मसंदां दा कब्जा। तो जदों सीस देण दी गल आई सी, जदों बंद बंद कटाउण दी गल आई सी, जदों चरखड़ियां ते चढ़न दी गल आई सी, जदों बंदूखां मूहरे खड़न दी गल आई सी, उदों तां इन्हां च कोई नहीं खड़ा। वो आपदियां स्टेजां ते आखणगे असीं मरे बंदे नूं ठीक कर रहे हैं, असीं बीमारी ठीक कर रहे हैं। वो जिहड़ा पखंड करदे ने ना आपदियां सतसंगतां दे विच, उहदे मैं खिलाफ हां। मैं लाल रंग नूं वो नफरत मानदे ने, पर सिख इतिहास के अंदर गुरुआं दे बचन ने जिहड़े उन्होंने पढ़ी नहीं। अज जिहड़े अज दे धर्म दे पैरोकार ने उन्होंने धर्मां नूं व्यापार बना लिया, धर्म की तो परिभाषा ही खत्म है। सत श्री अकाल जी, तुसीं देख रहे हो चैनल चक दे पंजाब, ते मैं हाँ किरण। सो पंजाब दे विच अज मुद्दा जिहड़ा बड़ा ही पखा मुद्दा है, वह है धर्म परिवर्तन का। इस धर्म परिवर्तन मुद्दे के तहत गल सामने आई है कि जिहड़े दलित वर्ग के लोग ने वो अपना मौजूदा धर्म छड्ड के ईसाई धर्म अपना रहे ने, ते नाल नाल ऐसी भाईचारे नूं इह भी कहा जा रहा है कि वह पैसे लैके अपना धर्म जिहड़ा वह परिवर्तन कर रहे ने। मजदूर आगू साढ़े नाल कामरेड भगवंत सिंह जी समाओ हाजिर ने, कर देना गलबात कि इन्हों का धर्म परिवर्तन के बारे की कहना है। सत श्री अकाल जी। सत श्री अकाल जी, थोड़ा बहुत बहुत स्वागत है साढ़े चैनल पर। असी भी थोड़ा बहुत बहुत धन्यवाद करते हैं। तुसी जिहड़े आके इत्थे मीडिया चाहे सोशल मीडिया राही साडी आवाज़ लोगों तक लेके जाने हो, खास तौर पर मजदूर भाईचारे वालों, मैं थोड़ा बहुत बहुत धन्यवाद करदा। भाई जिहड़ा तुसीं एससी भाईचारा दलित वर्ग की सी अगवाई कर रहे हो है ना, तो ये अजकल जिहड़ा धर्म परिवर्तन की गल है जिहड़ी अपने सामने आ रही है, उहदे विच भी कहा जा रहा कि जिहड़ा एससी भाईचारा हैगा वह अपना धर्म परिवर्तन कर रहा है, नाल ये भी कहा जा रहा कि पैसे लेके अपने धर्म नूं परिवर्तन कर रहे हैं, थोड़ा इस दे बारे की कहना है। देखो यह बिल्कुल झूठ है, खास तौर पर अजकल जो मुद्दा चर्चा के विच है ईसाई मिशनरी जिहड़े मतलब के लोग जिन्हां दे उत्ते हमला होया पंजाब दे विच, चर्च च बढ़ के उन्हां दी भन्न तोड़ की गई है, ये जिहड़ा फैलाया जा रहा है ना कि दलित लालच दे विच धर्म परिवर्तन कर रहे हैं, ये बिल्कुल झूठ है। ये RSS पंजाब दे अंदर आम आदमी पार्टी दे राही RSS प्रचार रही है, क्योंकि RSS घट गिणतियां दे खिलाफ है, दलतां दे खिलाफ है, और RSS नहीं चाहती कि उन्हां दे मुकाबले मनु सिमृति जिहड़ी उह लागू करना चाहते ने, कि कोई सिख धर्म ईसाई धर्म मुसलमान भाईचारा जां दलित अपने बलबूते ते खड़े हो के अपने बलबूते ते अगे आउण, ये बिल्कुल झूठ है। और जिहड़ा धर्म परिवर्तन दी मामला जिहड़ा कहिंदे पैसे लेके ही जा रहे ने, बिल्कुल पैसा लेके नहीं जा रहे। उहदा कारण है सब तो वध पंजाब दे जिहड़े दलित लोग ने वह सिख धर्म च विश्वास रखते हैं, मतलब सिख धर्म के जे सब तो वध जे कुर्बानियां देखिए वह दलतों दियाँ, गरीबां दियाँ, मेहनतकश तबके दियाँ। पर अज सिख धर्म जिन्हां दे कब्जे च आ चुकिया पेंडू धनाडां दे जंगीरदारां दे, उन्होंने गुरद्वारियां ते भी कब्जा कर छड्डिया, उन्होंने समाज की हर वह सांझी संस्था के उत्ते कब्जा कर छड्डिया, इत्थों तक कि जे मुरदघाट की भी कमेटी है, मतलब शमशान घाट की भी कमेटी है, शमशान घाट की कमेटी के भी पेंडू धनाडा का कब्जा। हुण गुरद्वारे च सत्कार नहीं मिलेगा, सन्मान नहीं मिलेगा,
ਮੰਦਰਾਂ 'ਚ ਸਤਿਕਾਰ ਨਹੀਂ ਮਿਲੂਗਾ, ਫਿਰ ਦਲਿਤ ਤਾਂ ਕਿਸੇ ਪਾਸੇ ਜਾਣਗੇ ਜਾਂ ਡੇਰੇ 'ਚ ਜਾਣਗੇ। ਜੇ ਉਹਨਾਂ ਨੂੰ ਸਰਸੇ ਵਾਲੇ ਦੇ ਡੇਰੇ 'ਚ ਸਤਿਕਾਰ ਮਿਲਿਆ ਉਹ ਸਰਸੇ ਵਾਲੇ ਕਿ ਨਹੀਂ ਚਲੇ ਗਏ, ਜੇ ਉਹਨਾਂ ਨੂੰ ਈਸਾਈ ਧਰਮ ਦੇ ਵਿੱਚ ਮਤਲਬ ਕਿ ਸਤਿਕਾਰ ਮਿਲ ਰਿਹਾ ਉਹ ਉੱਧਰ ਜਾ ਰਹੇ ਨੇ। ਇਹ ਬਿਲਕੁਲ ਝੂਠਾ। ਇਹ ਪੰਜਾਬ ਦੇ ਅੰਦਰ BJP ਆਉਣ ਵਾਲੇ ਦਿਨਾਂ 'ਚ 2027 ਦੀਆਂ ਜਿਹੜੀਆਂ 24 ਦੀਆਂ ਜਿਹੜੀਆਂ ਚੋਣਾਂ ਨੇ ਲੋਕ ਸਭਾ ਦੀਆਂ ਉਹਦੀ ਤਿਆਰੀ ਕਰ ਰਹੀ ਹੈ ਤਾਂ ਕਿ ਲੋਕਾਂ ਨੂੰ ਧਰਮ ਦੇ ਨਾਂ 'ਤੇ ਜਾਤ ਦੇ ਨਾਂ 'ਤੇ ਭੜਕਾ ਕੇ ਇਹ ਆਪ ਵੱਧ ਤੋਂ ਵੱਧ ਕਿੰਨੀਆਂ ਵੋਟਾਂ ਲੈ ਜਾਣ। ਇਹ ਸਾਰੇ ਦਾ ਸਾਰੀ ਖੇਡ ਹੈ ਜਿਹੜੀ ਉਹ BJP ਦੀ ਖੇਡ ਹੈ, RSS ਦੀ ਖੇਡ ਹੈ। ਅਤੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ RSS ਨੂੰ ਖੁੱਲ੍ਹਾ ਮਤਲਬ ਕਿ ਜਿਹੜੀ ਲਗਾਮ ਛੱਡੀ ਹੋਈ ਹੈ ਉਹਨਾਂ ਦੇ ਮਤਲਬ ਜੇ ਕਹਿ ਲਿਆ ਜਾਵੇ ਗੁੰਡਿਆਂ ਦੀ, ਇਸ ਕਿਸਮ ਦਾ ਪ੍ਰਚਾਰ ਕਰਨ ਵਾਲਿਆਂ ਦੀ। ਮਤਲਬ ਮੈਂ ਸਿੱਖ ਧਰਮ ਦੀ ਜੇ ਗੱਲ ਕਰਾਂ ਮਤਲਬ ਸਾਡੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਸਾਡੇ ਗੁਰੂ ਤਾਂ 9ਵੇਂ ਗੁਰੂ ਕਿਸੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਦਾ ਸੀਸ ਕਟਾ ਦਿੰਦੇ ਨੇ, ਪਰ ਸਾਡੇ ਇੱਥੇ ਗਾਤਰੇ ਵਾਲੇ ਸਿੱਖ ਜਿਹੜੇ ਗੁਰੂ ਦੇ ਸਿੱਖ ਕਹਾਉਂਦੇ ਨੇ ਉਹ ਲੈ ਕੇ ਕਿਰਪਾਨਾਂ ਮਤਲਬ ਕਿਸੇ ਦੇ ਧਰਮ ਦੇ ਵਿੱਚ ਜਾ ਵੜਦੇ ਨੇ। ਕੋਈ ਜੇ ਕੋਈ ਸੰਗਤ ਕਰ ਰਿਹਾ ਕੋਈ ਕਿਸੇ ਕਿਸਮ ਦੀ ਆਪਦੀ, ਦੇਖੋ ਧਰਮ ਹਰ ਇੱਕ ਵਿਅਕਤੀ ਦਾ ਆਜ਼ਾਦਾਨਾ ਫੈਸਲਾ, ਆਪਦਾ ਨਿੱਜੀ ਫੈਸਲਾ। ਮੈਂ ਕਿਸੇ ਵੀ ਧਰਮ ਨੂੰ ਮੰਨ ਸਕਦਾ, ਇਹ ਮੇਰੀ ਇੱਛਾ। ਜਿੱਥੇ ਮੈਨੂੰ ਸਤਿਕਾਰ ਮਿਲੂ ਮੈਂ ਉਸ ਧਰਮ ਦੇ ਵਿੱਚ ਜਾਊਂਗਾ, ਮੈਂ ਉਸ ਧਰਮ ਨੂੰ ਮੰਨੂੰਗਾ। ਪਰ ਡਾਂਗ ਨਾਲ ਕੋਈ ਕਹੂਗਾ ਵੀ ਨਹੀਂ ਤੂੰ ਸਿੱਖ ਧਰਮ ਨੂੰ ਕਬੂਲ ਕਰਨਾ, ਤੂੰ ਹਿੰਦੂ ਧਰਮ ਨੂੰ ਕਬੂਲ ਕਰਨਾ, ਤੂੰ ਈਸਾਈ ਧਰਮ ਨੂੰ ਕਬੂਲ ਕਰਨਾ, ਡਾਂਗ ਨਾਲ ਕੋਈ ਨਹੀਂ ਕਰਵਾ ਸਕਦਾ। ਜਿੱਥੇ ਸਤਿਕਾਰ ਮਿਲੂਗਾ ਬੰਦਾ ਉੱਥੇ ਜਾ ਰਿਹਾ। ਅੱਜ ਦਲਿਤਾਂ ਨੂੰ ਡੇਰਿਆਂ 'ਚ ਸਤਿਕਾਰ ਮਿਲਦਾ, ਅੱਜ ਦਲਿਤਾਂ ਨੂੰ ਈਸਾਈ ਵਾਲਿਆਂ ਦੇ ਮਤਲਬ ਉਹਨਾਂ ਦੀਆਂ ਜਿਹੜੀਆਂ ਉਹ ਮੀਟਿੰਗਾਂ ਕਰਦੇ ਨੇ ਜਾਂ ਸੰਗਤਾਂ ਲਾਉਂਦੇ ਨੇ ਉੱਥੇ ਸਤਿਕਾਰ ਮਿਲਦਾ, ਉਹ ਉੱਥੇ ਜਾ ਰਹੇ ਨੇ। ਹੁਣ ਗੁਰਦੁਆਰੇ 'ਚ ਤਾਂ ਜਿਹੜੇ ਧਨਾੜ ਬੈਠੇ ਨੇ ਉੱਥੇ ਮੇਜ਼ਾਂ 'ਤੇ ਕੁਰਸੀਆਂ 'ਤੇ, ਉਹ ਮਜ਼ਦੂਰ ਜੇ ਗੁਰਦੁਆਰੇ 'ਚ ਚਲਿਆ ਜਾਂਦਾ ਉਹ ਤਾਂ ਐਂ ਦੇਖਦੇ ਨੇ ਵੀ ਆ ਕਿਵੇਂ ਗਏ। ਸਾਰੇ ਦਾ ਸਾਰਾ ਜਿਹੜਾ ਜਾਤੀਵਾਦ ਖਾਸ ਤੌਰ 'ਤੇ ਅੱਜ ਸਿੱਖ ਧਰਮ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ। ਮਤਲਬ ਉਹ ਮਸੰਦ ਉਹ ਧਨਾੜ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਮਤਲਬ ਕਿ ਬਾਹਰ ਧੱਕਿਆ ਸੀਗਾ, ਅੱਜ ਉਹਨਾਂ ਮਸੰਦਾਂ ਦਾ ਕਬਜ਼ਾ। ਅਤੇ ਜਦੋਂ ਸੀਸ ਦੇਣ ਦੀ ਗੱਲ ਆਈ ਸੀ, ਜਦੋਂ ਬੰਦ ਕਟਾਉਣ ਦੀ ਗੱਲ ਆਈ ਸੀ, ਜਦੋਂ ਚਰਖੜੀਆਂ 'ਤੇ ਚੜ੍ਹਨ ਦੀ ਗੱਲ ਆਈ ਸੀ, ਜਦੋਂ ਬੰਦੂਕਾਂ ਮੂਹਰੇ ਖੜ੍ਹਨ ਦੀ ਗੱਲ ਆਈ ਸੀ, ਉਦੋਂ ਤਾਂ ਇਹਨਾਂ 'ਚੋਂ ਕੋਈ ਨਹੀਂ ਖੜ੍ਹਾ। ਇਸ ਲਈ ਇਹ ਦਲਿਤਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਦਲਿਤ ਪੈਸੇ ਦੇ ਚੱਕਰ ਦੇ ਵਿੱਚ ਜਾ ਰਹੇ ਨੇ। ਮਤਲਬ ਸਾਨੂੰ ਅੱਜ ਵੀ ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋਣ, ਜੇ ਕਹਿੰਦੇ ਨੇ ਵੀ ਇਹ ਦਲਿਤ ਪੈਸੇ ਦੇ ਚੱਕਰ 'ਚ ਜਾਂਦੇ ਨੇ, ਮੈਂ ਕਹਿੰਦਾ ਉਹ ਜਾਤੀਵਾਦੀ ਲੋਕ ਨੇ, ਦਲਿਤਾਂ ਨੂੰ ਪੈਰ ਦੀ ਜੁੱਤੀ ਬਣਾਉਣਾ ਚਾਹੁੰਦੇ ਨੇ। ਕੋਈ ਦਲਿਤ ਮਤਲਬ ਕਿ ਪੈਸੇ ਦੇ ਚੱਕਰ 'ਚ ਨਹੀਂ ਜਾ ਰਿਹਾ, ਦਲਿਤ ਜਾ ਰਿਹਾ ਸਤਿਕਾਰ ਦੇ ਤੌਰ 'ਤੇ। ਜਿੱਥੇ ਦਲਿਤ ਨੂੰ ਮਜ਼ਦੂਰ ਨੂੰ ਗਰੀਬ ਨੂੰ ਸਤਿਕਾਰ ਮਿਲੂਗਾ ਉੱਥੇ ਉਹ ਜਾ ਰਿਹਾ। ਤੁਸੀਂ ਮਤਲਬ ਵੱਧ ਤੋਂ ਵੱਧ ਐਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ ਅਤੇ ਉਹਨਾਂ ਨਾਲ ਵਿਚਰਦੇ ਹੋ, ਤੁਹਾਡੇ ਅਨੁਸਾਰ ਕੀ ਧਰਮ ਨੂੰ ਪਰਿਵਰਤਨ ਕਰਨਾ ਸਹੀ ਹੈ ਜਾਂ ਗਲਤ ਹੈ? ਦੇਖੋ ਮੈਂ ਪਹਿਲਾਂ ਕਿਹਾ ਇਹ ਵਿਅਕਤੀ ਦਾ ਨਿੱਜੀ ਫੈਸਲਾ, ਇਹ ਮੇਰਾ ਫੈਸਲਾ। ਮੈਂ ਕੋਈ ਵੀ ਧਰਮ ਅਪਣਾ ਸਕਦਾ, ਜਿੱਥੇ ਮੈਨੂੰ ਸਤਿਕਾਰ ਮਿਲੂਗਾ ਮੈਂ ਅਪਣਾ ਸਕਦਾ। ਪਰ ਹਾਂ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਈਸਾਈ ਧਰਮ ਦੇ ਜਿਹੜੇ ਪੈਰੋਕਾਰ ਨੇ ਪਾਸਟਰ ਨੇ ਜਿਸ ਕਿਸਮ ਦਾ ਅੱਜ ਉਹ ਅੰਧ ਵਿਸ਼ਵਾਸ ਫੈਲਾ ਰਹੇ ਨੇ ਉਹਦੇ ਨਾਲ ਮੈਂ ਸਹਿਮਤ ਨਹੀਂ ਹੈਗਾ। ਤੁਸੀਂ ਦੇਖੋਗੇ ਉਹ ਆਪਦੀਆਂ ਸਟੇਜਾਂ 'ਤੇ ਆਖਣਗੇ ਅਸੀਂ ਮਰੇ ਬੰਦੇ ਨੂੰ ਠੀਕ ਕਰ ਰਹੇ ਹਾਂ, ਅਸੀਂ ਬਿਮਾਰੀ ਠੀਕ ਕਰ ਰਹੇ ਹਾਂ। ਉਹ ਜਿਹੜਾ ਪਖੰਡ ਕਰਦੇ ਨੇ ਨਾ ਆਪਦੀਆਂ ਸਤਸੰਗਤਾਂ ਦੇ ਵਿੱਚ ਉਹਦੇ ਮੈਂ ਖਿਲਾਫ ਹੈ, ਕਿਉਂਕਿ ਉਹ ਵੀ ਅੰਧ ਵਿਸ਼ਵਾਸ ਫੈਲਾ ਰਹੇ ਨੇ। ਇਸ ਕਿਸਮ ਦਾ ਅੰਧ ਵਿਸ਼ਵਾਸ ਨਾ ਤਾਂ ਈਸਾਈ ਧਰਮ ਦੇ ਵਿੱਚ ਸੀਗਾ ਨਾ ਸਿੱਖ ਧਰਮ ਦੇ ਵਿੱਚ ਹੈ। ਸਿੱਖ ਧਰਮ ਦੇ ਤਾਂ ਗੁਰੂ ਅੰਧ ਵਿਸ਼ਵਾਸ ਦੇ ਖਿਲਾਫ ਰਹੇ ਨੇ, ਬਾਬਾ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਭ ਨੇ ਅੰਧ ਵਿਸ਼ਵਾਸ ਦਾ ਮਤਲਬ ਕਿ ਜਿਹੜਾ ਚਿੱਠਾ ਉਹ ਸਾਹਮਣੇ ਲਿਆਂਦਾ ਲੋਕਾਂ ਦੇ ਸਾਹਮਣੇ। ਮਤਲਬ ਅੰਧ ਵਿਸ਼ਵਾਸ ਦੇ ਖਿਲਾਫ ਹਾਂ ਅਸੀਂ। ਧਰਮ ਕੋਈ ਵੀ ਮਨੁੱਖ ਹੈ ਜਿਹੜਾ ਉਹ ਕੋਈ ਵੀ ਅਪਣਾ ਸਕਦਾ, ਧਰਮ ਨਿੱਜੀ ਮਾਮਲਾ ਹਰ ਵਿਅਕਤੀ ਦਾ। ਜਿਹੜੇ ਆਪਣੇ ਗ੍ਰੰਥ ਸਾਹਿਬ ਦੇ ਵਿੱਚ ਜੀ ਲਿਖਿਆ ਹੋਇਆ ਕਿ ਮਾਨਸ ਕੇ ਜਾਤ ਸਭ ਇੱਕ ਪਹਿਚਾਣ ਬੋ, ਉਹਨਾਂ ਨੇ ਲਿਖਿਆ ਹੋਇਆ ਜਿਹੜੇ ਆਪਣੇ ਪਿੰਡਾਂ ਵਿੱਚ ਧਨਾੜ ਲੋਕ ਬੈਠੇ ਨੇ ਉਹਨਾਂ ਨੂੰ ਇਸ ਚੀਜ਼ ਦੀ ਗੁਰੂ ਦੀ ਬਾਣੀ ਦੀ ਸਮਝ ਹੀ ਨਹੀਂ ਲੱਗੀ ਜਾਂ ਉਹਨਾਂ ਨੂੰ ਅਹੰਕਾਰ ਹੀ ਇੰਨਾ ਹੋ ਗਿਆ, ਤੁਹਾਡਾ ਕਿਸਦੇ ਬਾਰੇ ਕਹਿਣਾ? ਦੇਖੋ ਜਿਹੜੇ ਅੱਜ ਗੁਰਦੁਆਰਿਆਂ 'ਚ ਬੈਠੇ ਨੇ ਤੁਸੀਂ ਅਰਦਾਸ ਦੇ ਵਿੱਚ ਸੁਣਦੇ ਹੋ, ਆਪਾਂ ਅਰਦਾਸਾਂ 'ਚ ਜਾਂਦੇ ਹਾਂ ਗਮੀ ਖੁਸ਼ੀ ਦੀ ਅਰਦਾਸ ਦੇ ਵਿੱਚ, ਅਰਦਾਸ ਦੇ ਵਿੱਚ ਆਉਂਦਾ ਸਿੱਖ ਦਾ ਮਨ ਨੀਵਾਂ ਮਤ ਉੱਚੀ ਆਉਂਦਾ ਨਾ,
ਮੈਨੂੰ ਹਜੇ ਤੱਕ ਮਨ ਨੀਵੇਂ ਵਾਲਾ ਮੱਤ ਉੱਚੀ ਵਾਲਾ ਕੋਈ ਨਹੀਂ ਮਿਲਿਆ ਹੈ ਨਾ, ਜਿਹਦੇ ਵਿੱਚ ਕੋਈ ਗੱਲ ਸੁਣਨ ਦਾ ਠਰੰਮਾ ਹੋਵੇ, ਸਮਝਾਉਣ ਦਾ ਮਤਲਬ ਕਿ ਤਰੀਕਾ ਹੋਵੇ। ਮਤਲਬ ਜੇ ਕੋਈ ਗੁਰਦੁਆਰੇ 'ਚ ਜਾਂਦੇ ਤੋਂ ਕਿਸੇ ਤੋਂ ਵੀ ਗਲਤੀ ਹੁੰਦੀ ਹੈ, ਮਤਲਬ ਉਹ ਐਂ ਕਿਰਪਾਨਾ ਲੈ ਕੇ ਪੈਣਗੇ ਜਿਵੇਂ ਕੋਈ ਬਹੁਤ ਵੱਡੇ ਮਤਲਬ ਕਿ ਜੁਰਮ ਹੋ ਗਿਆ ਹੋਵੇ। ਅੱਜ ਜਿਹੜਾ ਗੁਰਦੁਆਰਿਆਂ 'ਚ ਸਿੱਖ ਧਰਮ 'ਤੇ ਜਿਨ੍ਹਾਂ ਦਾ ਕਬਜ਼ਾ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਸਿੱਖ ਹਾਂ ਗੁਰੂ ਦੇ, ਉਹਨਾਂ ਨੂੰ ਧੇਲਾ ਨਹੀਂ ਪਤਾ ਸਿੱਖ ਇਤਿਹਾਸ ਦਾ, ਉਹ ਗੁਰਬਾਣੀ ਨੂੰ ਨਾ ਪੜ੍ਹਦੇ ਨੇ ਨਾ ਉਹਨਾਂ ਨੂੰ ਗੁਰਬਾਣੀ ਦਾ ਪਤਾ। ਹੁਣ ਕਈ ਵਾਰੀ ਅਸੀਂ, ਮੈਂ ਆਪਦੀ ਦੀ ਜੇ ਗੱਲ ਕਰਾਂ, ਅਸੀਂ ਆਹ ਲਾਲ ਪਰਨਾ, ਮੇਰੇ ਲਾਲ ਪਰਨਾ ਪਾਇਆ, ਮਤਲਬ ਇਹ ਕਮਿਊਨਿਸਟਾਂ ਦੀ ਇੱਕ ਨਿਸ਼ਾਨੀ ਹੈ, ਸਿੰਬਲ ਹੈ। ਅਸੀਂ ਕਈ ਵਾਰੀ ਮਤਲਬ ਕਿ ਜੇ ਵਗ ਜਾਈਏ ਤਾਂ ਕੀ ਬੋਲਦੇ ਪਤਾ, ਆ ਗਏ ਲਾਲ ਝੰਡੇ ਵਾਲੇ। ਮਤਲਬ ਲਾਲ ਰੰਗ ਨੂੰ ਉਹ ਨਫ਼ਰਤ ਮੰਨਦੇ ਨੇ, ਪਰ ਸਿੱਖ ਇਤਿਹਾਸ ਦੇ ਅੰਦਰ ਗੁਰੂਆਂ ਦੇ ਬਚਨ ਨੇ ਜਿਹੜੇ, ਉਹਨਾਂ ਨੇ ਪੜ੍ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਾਲ ਰੰਗ ਬਾਰੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਤਲਬ ਸਲੋਕ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਸਲੋਕ ਨੇ ਲਾਲ ਰੰਗ ਬਾਰੇ। ਉਹਨਾਂ ਨੇ ਕਿਹਾ ਜਿਸ ਤਨ ਲਾਲ ਰੰਗ ਲੱਗੇ ਬਹੀ ਮਨੁੱਖ ਵਡਵਾ ਗਏ। ਮਤਲਬ ਲਾਲ ਰੰਗ ਸਭ ਤੋਂ ਪਵਿੱਤਰ ਰੰਗ ਹੈ, ਹੈ ਨਾ। ਪਰ ਉਹਨਾਂ ਨੂੰ ਜਿਹੜੇ ਅੱਜ ਦੇ ਸਿੱਖ ਕਹਾਉਂਦੇ ਨੇ, ਉਹਨਾਂ ਨੂੰ ਧੇਲਾ ਸਿੱਖੀ ਬਾਰੇ ਕੋਈ ਪਤਾ ਨਹੀਂ, ਨਾ ਗੁਰੂਆਂ ਦੀ ਬਾਣੀ ਨਾਲ ਉਹਨਾਂ ਦਾ ਮਤਲਬ ਹੈ। ਉਹਨਾਂ ਨੇ ਜੇ ਗੁਰਦੁਆਰੇ 'ਚ ਬੈਠੇ ਨੇ ਤਾਂ ਉਹ ਇੱਕ ਦੁਕਾਨਦਾਰੀ ਬਣਾਈ ਹੋਈ ਹੈ ਉਹਨਾਂ ਨੇ, ਪਾਠਾਂ ਦਾ ਪੈਸਾ ਲੈਂਦੇ ਨੇ, ਭੋਗਾਂ ਦਾ ਪੈਸਾ ਲੈਂਦੇ ਨੇ, ਵਪਾਰ ਬਣਾਇਆ ਹੋਇਆ। ਜੇ ਹਰ ਧਰਮ ਨੂੰ, ਇਕੱਲਾ ਸਿੱਖ ਧਰਮ ਨਹੀਂ, ਹਰ ਧਰਮ, ਜੇ ਹਿੰਦੂ ਧਰਮ ਹੈ ਤਾਂ ਉਹ ਵੀ ਵਪਾਰ ਹੈ, ਮਤਲਬ ਜੇ ਈਸਾਈ ਧਰਮ ਉਹ ਵੀ ਵਪਾਰ ਬਣ ਚੁੱਕਿਆ, ਕੋਈ ਵੀ ਧਰਮ ਹੈ। ਅੱਜ ਜਿਹੜੇ ਅੱਜ ਦੇ ਧਰਮ ਦੇ ਪੈਰੋਕਾਰ ਨੇ, ਉਹਨਾਂ ਨੇ ਧਰਮਾਂ ਨੂੰ ਵਪਾਰ ਬਣਾ ਲਿਆ। ਧਰਮ ਦੀ ਤਾਂ ਪਰਿਭਾਸ਼ਾ ਹੀ ਖਤਮ ਹੈ, ਧਰਮ ਕਿਹਨੂੰ ਕਹਿੰਦੇ ਨੇ? ਮਤਲਬ ਮਨੁੱਖ ਨੂੰ ਮਨੁੱਖ ਸਮਝੀਏ, ਮਤਲਬ ਮਨੁੱਖ ਪ੍ਰਤੀ, ਸਮਾਜ ਪ੍ਰਤੀ ਸਾਡਾ ਫਰਜ਼ ਕੀ ਹੈ, ਧਰਮ ਕੀ ਹੈ। ਅਸੀਂ ਸਮਾਜ ਨੂੰ ਚੰਗਾ ਬਣਾਈਏ, ਜਿਹੜੀਆਂ ਮਾੜੀਆਂ ਕ੍ਰਿਤੀਆਂ ਨੇ ਉਹਨਾਂ ਨੂੰ ਦੂਰ ਕਰੀਏ। ਮਤਲਬ ਧਰਮ ਤਾਂ ਇਹ ਸਿਖਾਉਂਦਾ, ਮਾੜੇ ਨੂੰ ਮਾੜਾ ਕਹਿਣਾ, ਚੰਗੇ ਨੂੰ ਚੰਗਾ ਕਹਿਣਾ। ਮਤਲਬ ਸਾਡੇ ਦੱਸੇ ਗੁਰੂਆਂ ਨੇ ਤਾਂ, ਮਤਲਬ ਜਿਵੇਂ ਉਹ ਕਿਹਾ ਵੀ ਨਿਉਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਪਰ ਇੱਥੇ ਤਾਂ ਇਹ ਆ ਵੀ ਡਿੱਗੇ ਹੋਏ ਬੰਦੇ ਦਾ ਮਜ਼ਾਕ ਉਡਾਉਂਦੇ ਨੇ, ਅਤੇ ਜਿਹੜਾ ਸਰਦਾਰ ਹੋਊਗਾ ਉਹਨੂੰ ਜੱਫੀਆਂ ਪਾਉਣਗੇ। ਮਤਲਬ ਧਰਮ ਦੀ ਪਰਿਭਾਸ਼ਾ ਤਾਂ ਇਹਨਾਂ ਨੇ ਖਤਮ ਕਰਕੇ ਇੱਕ ਵਪਾਰ ਬਣਾ ਦਿੱਤਾ ਗਿਆ। ਇਸੇ ਕਰਕੇ ਖਾਸ ਤੌਰ 'ਤੇ ਸਿੱਖ ਧਰਮ ਦੇ ਵਿੱਚੋਂ ਜਿਹੜਾ ਦਲਿਤ ਭਾਈਚਾਰਾ ਉਹ ਬਾਹਰ ਹੋ ਗਿਆ, ਜਦੋਂ ਸਤਿਕਾਰ ਨਹੀਂ ਮਿਲਦਾ, ਕਿਉਂਕਿ ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾਊਗਾ ਉੱਥੇ, ਤਾਂ ਕਿਉਂ ਜਾਊਗਾ ਉੱਥੇ। ਮਤਲਬ ਗੁਰੂ ਰਵਿਦਾਸ ਦਾ ਜਦੋਂ ਜਨਮਦਿਨ ਆਉਂਦਾ, ਜਨਮਦਿਨ ਤਾਂ ਸਾਡੇ ਰਵਿਦਾਸ ਵਿਹੜੇ 'ਚ ਮਨਾਇਆ ਜਾਂਦਾ, ਧਰਮਸ਼ਾਲਾਵਾਂ 'ਚ ਮਨਾਇਆ ਜਾਂਦਾ, ਉਹਨਾਂ ਦੇ ਨਾਂ 'ਤੇ ਅੱਡ ਗੁਰਦੁਆਰਿਆਂ ਦੇ ਮਨਾਇਆ ਜਾਂਦਾ। ਮਤਲਬ ਗੁਰੂ ਰਵਿਦਾਸ ਦੀ ਬਾਣੀ ਜੇ ਗੁਰੂ ਗ੍ਰੰਥ ਸਾਹਿਬ 'ਚ ਹੈ, ਫਿਰ ਸ਼੍ਰੋਮਣੀ ਕਮੇਟੀ ਮਿਲ ਕੇ ਕਿਉਂ ਨਹੀਂ ਮਿਲ ਕੇ ਫਰਮਾਨ ਜਾਰੀ ਕਰਦੀ ਵੀ ਗੁਰੂ ਰਵਿਦਾਸ ਦਾ ਜਨਮਦਿਨ ਅਸੀਂ ਗੁਰਦੁਆਰਿਆਂ 'ਚ ਮਨਾਇਆ ਕਰਾਂਗੇ, ਅੰਮ੍ਰਿਤਸਰ ਮਨਾਇਆ ਕਰਾਂਗੇ, ਗੁਰਦੁਆਰਿਆਂ 'ਚ ਮਨਾਇਆ ਜਾਊਗਾ, ਹੋਰ ਕਿਤੇ ਨਹੀਂ ਮਨਾਇਆ ਜਾਊਗਾ। ਕਿਉਂ ਕਿਉਂ ਜਾਣਗੇ? ਉਹੀ ਦਲਿਤ ਜਿਹੜੇ ਗੁਰੂ ਰਵਿਦਾਸ ਦਾ ਜਨਮਦਿਨ ਆਪਦੇ ਵਿਹੜੇ 'ਚ ਮਨਾਉਂਦੇ ਨੇ, ਜਦੋਂ ਗੁਰਦੁਆਰੇ 'ਚ ਜਨਮਦਿਨ ਮਨਾਉਣ ਲੱਗ ਗਏ, ਆਪਣੇ ਆਪ ਹੀ ਜੁੜਨਗੇ। ਮਾਝੀ ਸਿੱਖ ਭਾਈਚਾਰਾ, ਰੰਗਰੇਟੇ ਗੁਰੂ ਕੇ ਬੇਟੇ ਜਦੋਂ ਬਾਬਾ ਸਾਹਿਬ ਜੀਵਨ ਜੈਤਾ ਜੀ ਦਾ ਜਨਮਦਿਨ ਗੁਰਦੁਆਰੇ 'ਚ ਮਨਾਇਆ ਜਾਊਗਾ, ਤਾਂ ਅਸੀਂ ਆਪਣੇ ਆਪ ਹੀ ਗੁਰਦੁਆਰੇ 'ਚ ਜਾਵਾਂਗੇ। ਇਹ ਸਿਰਫ ਤਾਂ ਜੇ ਤੋੜਿਆ ਸਿੱਖ ਧਰਮ ਦੇ ਵਿੱਚੋਂ, ਤਾਂ ਜਿਹੜੇ ਸਿੱਖ ਧਰਮ ਦੇ ਵਿੱਚ ਕਾਬਜ਼ ਨੇ, ਉਹ ਚਾਹੇ ਸ਼੍ਰੋਮਣੀ ਕਮੇਟੀ 'ਚ ਨੇ, ਚਾਹੇ ਜਥੇਦਾਰ ਨੇ, ਇਹਨਾਂ ਦੀਆਂ ਆਪਦੀਆਂ ਗਲਤੀਆਂ ਦੇ ਕਾਰਨ, ਅਲੇਖੀਆਂ ਦੇ ਕਾਰਨ ਗਰੀਬ ਵਰਗ ਹੈ ਜਿਹੜਾ, ਅਸਲ ਗੁਰੂਆਂ ਦੇ ਜਿਹੜੇ ਪੈਰੋਕਾਰ ਨੇ, ਉਹ ਸਿੱਖ ਧਰਮ 'ਚੋਂ ਬਾਹਰ ਗਏ ਨੇ। ਦੇਖੋ ਜੇ ਦਲਿਤ ਵਰਗ ਸਿੱਖ ਧਰਮ ਨੂੰ ਛੱਡ ਕੇ ਹੋਰ ਕਿਸੇ ਧਰਮ ਦੇ ਵਿੱਚ ਜਾ ਰਿਹਾ, ਉਹ ਡੇਰਿਆਂ 'ਚ ਜਾ ਰਿਹਾ, ਸਾਧਾਂ ਕੋਲ ਜਾ ਰਿਹਾ, ਸੰਤਾਂ ਕੋਲ ਜਾ ਰਿਹਾ, ਉਹਦਾ ਕਾਰਨ ਇਹ ਨਹੀਂ ਹੈਗਾ ਵੀ ਉੱਧਰ ਕੋਈ ਬਹੁਤ ਵਧੀਆ ਮਤਲਬ ਕਿ ਰਸਤਾ ਹੈਗਾ, ਜਾਂ ਉੱਧਰ ਬਹੁਤ ਵਧੀਆ ਕੋਈ ਉਪਦੇਸ਼ ਹੈ। ਉਹਦਾ ਕਾਰਨ ਇੱਕੋ ਹੀ ਹੈ, ਜਿਹੜੇ ਅੱਜ ਸਿੱਖ ਧਰਮ ਦੇ ਉੱਤੇ ਗੁਰਦੁਆਰਿਆਂ 'ਤੇ ਕਾਬਜ਼ ਧਨਾੜ ਨੇ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਜਥੇਦਾਰ ਹੈ, ਇਹ ਮੌਜੂਦਾ ਜਥੇਦਾਰਾਂ ਦੀਆਂ ਗਲਤੀਆਂ ਦੇ ਕਾਰਨ ਸਾਡੇ ਜਿਹੜਾ ਦਲਿਤ ਸਮਾਜ ਆ ਉਹ ਗੁਰਦੁਆਰਿਆਂ 'ਚੋਂ ਦੂਰ ਜਾ ਰਿਹਾ, ਉਹ ਹੋਰ ਧਰਮ ਪਰਿਵਰਤਨ ਕਰ ਰਿਹਾ। ਇਹ ਸਿਰਫ ਅਤੇ ਸਿਰਫ ਜਿਹੜੇ ਸਾਡੇ ਸਿੱਖ ਆਗੂ ਨੇ ਉਹਨਾਂ ਦੀਆਂ ਗਲਤੀਆਂ ਦੇ ਕਾਰਨ ਹੋ ਰਿਹਾ। ਇਸ ਸਾਡੇ ਨਾਲ ਇਸ ਸਮੇਂ ਗੱਲਬਾਤ ਕਰ ਰਹੇ ਸੀ ਮਜ਼ਦੂਰ ਆਗੂ ਕਾਮਰੇਡ ਭਗਵੰਤ ਸਿੰਘ ਜੀ ਸਮਾਓ।
ਤੁਹਾਡੀ ਇਸ ਦੇ ਬਾਰੇ ਜਿਹੜੇ ਧਰਮ ਪਰਿਵਰਤਨ ਬਾਰੇ ਕੀ ਰਾਏ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ ਅਤੇ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ ਤਦ ਤੱਕ ਲਈ।